ਹੈਲੋ ਦੋਸਤੋ, ਦੁਨੀਆ ਦੇ ਵਿੱਚ ਇੰਡੀਅਨ ਸਬ ਕੰਟੀਨੈਂਟ ਦਾ ਜਿੰਨਾ ਵੀ ਸੋਸ਼ਲ ਜਿਹੜਾ ਹੈਗਾ ਸਟਰਕਚਰ ਆ, ਜਿਹਦੇ ਵਿੱਚ ਪਾਕਿਸਤਾਨ, ਇੰਡੀਆ ਅਤੇ ਬੰਗਲਾਦੇਸ਼ ਆਉਂਦੇ ਆ, ਐਂਡ ਈਵਨ ਨੇਪਾਲ ਆਉਂਦਾ। ਇਹਦੇ ਵਿੱਚ ਦੁਨੀਆ ਦੀ ਸਭ ਤੋਂ ਵੱਡਾ ਜੂਆ ਜਾਂ ਲਾਟਰੀ ਖੇਡੀ ਜਾਂਦੀ ਆ ਦੁਨੀਆ ਦੀ, ਅਤੇ ਉਸ ਲਾਟਰੀ ਨੂੰ ਕਹਿੰਦੇ ਆ ਅਰੇਂਜ ਮੈਰਿਜ। ਜਿਹੜੇ ਸੱਜਣ ਦੇ ਜਾਂ ਕਿਸੇ ਭਦਰ ਪੁਰਸ਼ ਦੀ ਜਾਂ ਕਿਸੇ ਔਰਤ ਦੀ ਉਹ ਲਾਟਰੀ ਲੱਗ ਗਈ, ਫਿਰ ਤਾਂ ਸਮਝ ਲਓ ਵੀ ਉਹਦਾ ਹਰ ਦਿਨ ਸਵਰਗ ਹੈ। ਜੇ ਵੇਟ ਕਰਿਆ ਕਰੋ ਵੀ ਛੇਤੀ ਨੌਕਰੀ ਤੋਂ ਘਰੇ ਜਾਵਾਂ, ਘਰੇ ਜਵਾਕਾਂ ਕੋਲ ਬੈਠਾਂ ਅਤੇ ਧਰਮ ਪਤਨੀ ਦੇ ਹੱਥ ਦੀਆਂ ਖਾਵਾਂ ਅਤੇ 2 ਪੈਗ ਲਾਵਾਂ। ਅਤੇ ਜਿਹਦੀ ਲਾਟਰੀ ਨਹੀਂ ਲੱਗਦੀ ਉਹ ਕਹਿੰਦਾ ਸਾਰਾ 5 ਛੇਤੀ ਭੱਜ ਗਿਆ। ਅੱਜ ਤਾਂ 3 ਵੱਜਣੇ ਚਾਹੀਦੇ ਸੀ, ਛੇਤੀ ਕਿ ਵੱਜ ਕੇ ਮੈਂ ਨਹੀਂ ਘਰ ਜਾਣਾ। ਤੁਹਾਡੀ ਇਹ ਲਾਟਰੀ ਲੱਗੀ ਹੈ ਕਿ ਨਹੀਂ ਲੱਗੀ, ਮੈਨੂੰ ਦੱਸਿਓ ਪਲੀਜ਼। ਧੰਨਵਾਦ।